ऑलराइट सो मेरी अज की वीडियो होने वाली है सारे बंदे लिए ਜਿਹੜੇ ਕਿ ਕੈਨੇਡਾ ਦਾ ਪਲਾਨ ਕਰ ਰਹੇ ਨੇ ਕਿਉਂਕਿ ਇੱਕ ਵਾਰੀ ਜਦੋਂ ਸਾਡੀ ਬਾਹਰ ਆਉਣ ਦੀ ਸਲਾਹ ਬਣ ਜਾਂਦੀ ਨਾ ਆਪਣੇ ਸਾਰਿਆਂ ਨੂੰ ਹੁੰਦਾ ਵੀ ਆਪਾਂ YouTube ਤੇ ਜਾ ਕੇ ਚੈੱਕ ਕਰੀਏ ਉੱਥੇ ਲਾਈਫ ਕਿੱਦਾਂ ਦੀ ਹੋਣ ਵਾਲੀ ਆ। ਅਗਰ ਤੁਸੀਂ ਸਟੂਡੈਂਟ ਆਉਣ ਲੱਗੇ ਹੋ ਤਾਂ ਲੋਕ ਚੈੱਕ ਕਰਦੇ ਆ ਵੀ ਸਟੂਡੈਂਟ ਲਾਈਫ ਕਿੱਦਾਂ ਦੀ ਹੋਣ ਵਾਲੀ ਆ। ਅਗਰ ਤੁਸੀਂ ਐਜ਼ ਅ ਵਰਕ ਪਰਮਿਟ ਯਾਨੀ ਕਿ ਵਰਕਰ ਆਉਣ ਲੱਗੇ ਹੋ ਤੁਹਾਡੀ ਵਰਕ ਪਰਮਿਟ ਤੇ ਇੱਥੇ ਲਾਈਫ ਕਿੱਦਾਂ ਦੀ ਹੋਣ ਵਾਲੀ ਆ। ਸੋ ਆਪਣੇ ਸਾਰਿਆਂ ਨੂੰ ਚਾਹ ਹੁੰਦਾ ਚੀਜ਼ਾਂ ਚੈੱਕ ਕਰਨ ਦਾ ਐਂਡ ਆਮ ਸ਼ੋਰ ਕਿ ਆਪਾਂ ਸਾਰਿਆਂ ਨੂੰ ਵੀਡੀਓਜ਼ ਦੇਖਣ ਨੂੰ ਮਿਲਦੀਆਂ ਵੀ ਫਲਾਣੇ ਬੰਦੇ ਨੇ ਗੱਡੀ ਰੱਖੀ ਹੋਈ ਹੈ ਮਹਿੰਗੇ ਫੋਨ ਰੱਖੇ ਹੋਏ ਆ, ਮਹਿੰਗੇ ਲੈਪਟਾਪ ਚਲਾ ਰਹੇ ਐਪਲ ਕੀਤੀ ਹੋਈ ਹੈ ਘਰੇ ਹੈ ਨਾ। ਫਿਰ ਜਿਹੜੇ ਲੋਕ ਹੈਗੇ ਆ ਇੱਥੇ PR ਆਉਂਦੇ ਡਾਇਰੈਕਟ ਉਹ ਬੰਦੇ ਵੱਡੇ ਘਰ ਲੈ ਲੈਂਦੇ ਜਾਂ ਫਿਰ ਸਟੂਡੈਂਟ ਆ ਕੇ ਵੀ ਕੁਝ ਸਾਲ ਬਾਅਦ ਜਦੋਂ ਤੁਸੀਂ ਫਾਈਨਲ ਸਟੇਜ ਤੇ ਪਹੁੰਚਦੇ ਹੋ ਲੋਕੀ ਬਹੁਤ ਵਧੀਆ ਘਰ ਲੈਂਦੇ ਨੇ। ਆਪਾਂ ਸਾਰੀਆਂ ਚੀਜ਼ਾਂ ਦੇਖ ਕੇ ਬਹੁਤ ਜ਼ਿਆਦਾ ਐਕਸਾਈਟਿਡ ਹੋ ਜਾਂਦੇ ਆ ਕਿ ਹਾਂ ਵੀ ਆਪਣਾ ਡਿਸੀਜਨ ਸਹੀ ਆ। ਬਟ ਟਰਸਟ ਮੀ ਦੇयर इज़ ਲਾਈਕ ਅ ਮੋਰ ਟੂ ਐਡ ਇਨਟੂ ਦੈਟ। ਠੀਕ ਹੈ ਜੀ, ਅਗਰ ਤੁਸੀਂ ਸਾਰੀਆਂ ਫਲੈਸ਼ੀ ਥਿੰਗਸ ਦੇਖ ਕੇ ਸੋਚਦੇ ਹੋ ਕਿ ਤੁਹਾਡੀ ਇੱਥੇ ਆ ਕੇ ਲਾਈਫ ਬਹੁਤ ਵਧੀਆ ਹੋਣ ਵਾਲੀ ਆ ਵੀ ਤੁਹਾਡਾ ਡਿਸੀਜਨ ਸਹੀ ਆ, ਸ਼ਾਇਦ ਤੁਹਾਨੂੰ ਦੁਬਾਰਾ ਤੋਂ ਸੋਚਣ ਦੀ ਲੋੜ ਆ। ਇੰਡ ਇਸ ਵੀਡੀਓ ਦੇ ਵਿੱਚ ਆਪਾਂ ਉਹੀ ਚੀਜ਼ਾਂ ਬਾਰੇ ਗੱਲ ਕਰਾਂਗੇ ਕਿ ਉਹ ਸਾਰੀਆਂ ਚੀਜ਼ਾਂ ਫਲੈਸ਼ੀ ਥਿੰਗਸ ਦੇ ਪਿੱਛੇ ਦੀ ਕਹਾਣੀ ਕੀ ਆ, ਉਹ ਸਾਰੀਆਂ ਚੀਜ਼ਾਂ ਕਿੱਦਾਂ ਮਿਲਦੀਆਂ ਅਤੇ ਕਿਸ ਕਾਸਟ 'ਤੇ ਮਿਲਦੀਆਂ ਅਤੇ ਇਹ ਚੀਜ਼ਾਂ ਤੁਹਾਡਾ ਡਿਸੀਜਨ ਜਿਹੜਾ ਇਨਫਲੂਐਂਸ ਨਾ ਕਰਨ। ਅਤੇ ਉਹੀ ਸਾਰੀ ਮੈਂ ਤੁਹਾਡੇ ਨਾਲ ਥੋੜ੍ਹੀਆਂ ਚੀਜ਼ਾਂ ਇੱਥੇ ਸ਼ੇਅਰ ਕਰਨਾ ਚਾਹੂੰਗਾ। ਸੋ ਵਿਦਆਊਟ ਵੇਸਟਿੰਗ ਮਚ ਟਾਈਮ ਲੈਟਸ ਸਟਾਰਟ ਦ ਵੀਡੀਓ। ਸੋ ਆਈ ਰਿਮੈਂਬਰ ਜਦੋਂ ਮੈਂ ਵੀ ਇੱਥੇ ਆਇਆ ਸੀਗਾ ਐਜ਼ ਅ ਸਟੂਡੈਂਟ ਲਾਈਕ ਐਵਰੀਬਡੀ ਐਲਸ, ਮੈਨੂੰ ਵੀ ਘਰਦਿਆਂ ਨੇ ਕੁਝ ਪੈਸੇ ਜੇਬ 'ਚ ਪਾ ਕੇ ਤੋਰ ਦਿੱਤਾ ਸੀਗਾ। ਇੱਥੇ ਆਉਂਦੇ ਬੰਦਾ ਆਪਣਾ GST ਵਾਲਾ ਅਕਾਊਂਟ ਖੁਲਾ ਲੈਂਦਾ ਆ ਐਂਡ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਮਹੀਨੇ ਦੇ ਮਹੀਨੇ। ਸੋ ਆਪਣਾ ਖਰਚਾ ਪਾਣੀ ਚੱਲਦਾ ਰਹਿੰਦਾ। ਬਟ ਆਪਾਂ ਜਦੋਂ ਇੰਡੀਆ ਤੋਂ ਆਉਂਦੇ ਹਾਂ ਆਪਾਂ ਬਹੁਤ ਸਾਰੇ ਆਪਣੇ ਕੋਲ ਉਹ ਨਹੀਂ ਹੁੰਦਾ ਨਾ ਜਿੱਦਾਂ ਮਹਿੰਗੇ ਫੋਨ ਲੈਪਟਾਪ ਵਗੈਰਾ। ਸੋ ਸਿਲਸਿਲਾ ਸ਼ੁਰੂ ਕਿੱਥੋਂ ਹੁੰਦਾ, ਆਪਾਂ ਜਦੋਂ ਸਕੂਲ ਕਾਲਜ ਜਾਂਦੇ ਹਾਂ ਇੱਥੇ ਆ ਗਏ, ਠੀਕ ਹੈ ਜੀ, ਕੰਮ ਕਾਰਾਂ 'ਤੇ ਜਾਂਦੇ ਹਾਂ, ਸਾਰੇ ਕਿਤੇ ਜਾਂਦੇ, ਸਾਨੂੰ ਆਪਣੇ ਨਾਲ ਦੇ ਸਾਰੇ ਬੰਦੇ ਮਿਲਦੇ ਨੇ। ਅਤੇ ਆਈ ਰਿਮੈਂਬਰ ਉਦੋਂ ਆਪਾਂ ਵੀ ਇੱਕ ਦਿਨ ਇੱਦਾਂ ਹੀ ਕਾਲਜ ਵਿੱਚ ਬੈਠੇ ਸੀਗੇ ਕੰਪਿਊਟਰ ਲੈਬ ਦੇ ਵਿੱਚ, ਠੀਕ ਹੈ ਜੀ, ਐਂਡ ਕਿਸੇ ਬੰਦੇ ਨੇ ਆ ਕੇ ਦੱਸਿਆ ਬਈ ਸੈਮਸੰਗ ਦਾ ਨਵਾਂ ਕੋਈ ਫੋਨ ਲਾਂਚ ਹੋਇਆ ਫਲੈਗਸ਼ਿਪ ਫੋਨ ਐਂਡ ਉਹ ਤੁਹਾਨੂੰ $0 ਡਾਊਨ 'ਤੇ ਇੱਥੇ ਮਿਲ ਜਾਂਦਾ। ਬਈ ਮਤਲਬ ਇੱਥੇ ਜਨਰਲੀ ਕੀ ਹੁੰਦਾ ਤੁਸੀਂ ਜਿਹੜੇ ਫੋਨ ਦੇ ਪਲਾਨ ਹੁੰਦੇ ਹੋ ਲਾਈਕ $40-50 ਤਾਂ ਮਿਨੀਮਮ ਜਾਂਦਾ ਹੀ ਉਹਦਾ। ਅਗਰ ਤੁਹਾਨੂੰ ਡੇਟਾ ਐਂਡ ਕਾਲਿੰਗ ਸਾਰੀ ਸਰਵਿਸਿਜ਼ ਚਾਹੀਦੀਆਂ ਤਾਂ ਇੰਨੇ ਪੈਸੇ ਲੱਗਦੇ ਹੀ ਆ, ਚਾਹੇ ਤੁਹਾਡਾ ਫੋਨ ਪੁਰਾਣਾ ਮਾਈਕਰੋਮੈਕਸ ਵਗੈਰਾ ਕੋਈ ਵੀ ਹੋਵੇ, ਡਜ਼ਨਟ ਮੈਟਰ। ਅਤੇ ਆਪਾਂ ਕਿਹਾ ਵੀ ਵਧੀਆ ਜੇ ਨਵਾਂ ਫੋਨ ਮਿਲਦਾ ਪਿਆ ਹੈ ਨਾ, ਮਤਲਬ ਆਪਣੇ ਸਾਰੇ ਕੋਲ ਉੱਦਾਂ ਦੇ ਫੋਨ ਸੀਗੇ ਇੰਡੀਆ ਤੋਂ ਜਿੱਦਾਂ ਦੇ ਲਾਈਕ ਮੈਂ ਤੁਹਾਨੂੰ ਮੈਂਸ਼ਨ ਕਰਿਆ ਨਾ ਠੀਕ ਠਾਕ ਜੇ। ਅਤੇ ਮੈਂ ਕਿਹਾ ਬਈ ਨਵਾਂ ਫੋਨ ਵੀ ਮਿਲਦਾ ਪਿਆ ਐਂਡ ਕੁਝ ਜ਼ਿਆਦਾ ਫਰਕ ਨਹੀਂ ਹੁੰਦਾ ਨਵਾਂ ਫੋਨ ਵਰਸਿਸ ਇਕੱਲੀ ਸਿਮ ਲੈਣ ਦਾ। ਅਤੇ ਕਹਿੰਦੇ ਵੀ $70-80 ਤੁਸੀਂ ਦਓਗੇ ਜ਼ੀਰੋ ਡਾਊਨ 'ਤੇ ਤੁਹਾਨੂੰ ਮਿਲ ਜਾਣਾ। ਵੀ 2 ਸਾਲ ਤੁਸੀਂ ਕਿਸ਼ਤ ਆਰਾਮ ਨਾਲ ਲਾਉਂਦੇ ਰਹੋ, ਫੋਨ ਚਲਾਉਂਦੇ ਰਹੋ, ਫੋਨ ਵੀ ਤੁਹਾਡਾ ਐਂਡ ਸਰਵਿਸਿਜ਼ ਤਾਂ ਤੁਸੀਂ ਹੁਣ ਵੀ ਜਿਵੇਂ ਚਲੋ ਯੂਜ਼ ਕਰਦੇ ਹੋ ਤਾਂ ਪੇ ਕਰਦੇ ਹੋ। ਅਤੇ ਕਰਦੇ ਕਰਾਂਦੇ ਵੀ ਆਪਾਂ ਵੀ ਸਾਰਿਆਂ ਨੇ ਫੋਨ ਚੱਕ ਲਏ, ਠੀਕ ਹੈ ਯਾਰ। ਰਿਮੈਂਬਰ ਆਪਣੇ ਆਲਮੋਸਟ ਕਿੰਨੇ ਸਾਰੇ ਬੰਦੇ ਨੇ ਚੱਕ ਲਿਆ ਸੀਗਾ ਉਸ ਵੇਲੇ, ਆਪਾਂ ਸਾਰੇ ਨਵੇਂ ਆਏ ਸੀਗੇ ਸਟੂਡੈਂਟ। ਅਤੇ ਆਪਾਂ ਉੱਥੋਂ ਆਪਣਾ ਸਿਲਸਿਲਾ ਸ਼ੁਰੂ ਹੋਇਆ ਫੋਨ ਦਾ। ਤੁਸੀਂ ਫੋਨ ਦੀ ਡੀਲ ਲੈਂਦੇ ਹੋ, ਕੁੱਲ ਮਿਲਾ ਕੇ ਤੁਹਾਡੇ ਕੋਲ ਨਵਾਂ ਆਈਫੋਨ ਹੋਵੇ ਜਾਂ ਨਵਾਂ ਸੈਮਸੰਗ, ਜਿਹੜੇ ਵੀ ਤੁਸੀਂ ਯੂਜ਼ਰ ਹੋ ਤੁਹਾਨੂੰ ਨਵਾਂ ਫੋਨ ਮਿਲ ਜਾਂਦਾ ਅਤੇ ਉਹਦੀਆਂ 2 ਸਾਲ ਦੀਆਂ ਕਿਸ਼ਤਾਂ ਚੱਲਣ ਲੱਗ ਜਾਂਦੀਆਂ। ਹੁਣ ਸੁਣਨ ਨੂੰ ਤਾਂ ਵਧੀਆ ਲੱਗਦਾ ਵੀ ਇੰਡੀਆ 'ਚ ਬੈਠੇ ਕਿਹੜੇ ਸਟੂਡੈਂਟ ਨੂੰ ਕਾਲਜ ਜਾਂਦੇ ਨੂੰ ਇੱਦਾਂ ਦਾ ਆਫਰ ਮਿਲਦਾ ਅਤੇ ਕਿਹੜਾ ਬੰਦਾ ਫੋਨ ਲੈ ਲੈਂਦਾ ਮਹਿੰਗਾ ਹੈ ਨਾ, ਆਈਫੋਨ ਵਗੈਰਾ ਜਾਂ ਜਿਹੜੇ ਵੀ ਤੁਸੀਂ ਪ੍ਰੈਫਰ ਕਰਦੇ ਹੋ। ਅਤੇ ਇੱਦਾਂ ਹੀ ਕਰਦੇ ਕੁਛ ਬੰਦੇ ਲੈਪਟਾਪ ਇੱਦਾਂ ਮਹਿੰਗਾ ਲੈ ਲੈਂਦੇ ਨੇ ਅਤੇ ਡੀਲਸ ਵਗੈਰਾ ਇੱਥੇ ਮਿਲਦੀਆਂ ਰਹਿੰਦੀਆਂ। ਇੱਦਾਂ ਹੀ ਕਈ ਬੰਦੇ ਗੱਡੀ ਵੀ ਲੈ ਲੈਂਦੇ ਨੇ। ਸੋ ਜਿੱਦਾਂ ਤੁਸੀਂ ਇੱਥੇ ਚੀਜ਼ਾਂ ਲੈਣੇ ਜਾਂਦੇ ਹੋ, ਫੋਨ ਆ, ਗੱਡੀ ਆ, ਲੈਪਟਾਪ ਆ, ਘਰ ਆ, ਜੋ ਵੀ ਆ, ਉੱਦਾਂ ਤਾਂ ਤੁਹਾਡੇ ਉੱਤੇ ਜਿਹੜਾ ਕ੍ਰੈਡਿਟ ਆ ਨਾ, ਤੁਸੀਂ ਮਤਲਬ ਡੈਬਟ 'ਚ ਬੇਸਿਕਲੀ ਜਾਂਦੇ ਰਹਿੰਦੇ ਹੋ ਕਿਉਂਕਿ ਤੁਸੀਂ ਕ੍ਰੈਡਿਟ 'ਤੇ ਚੀਜ਼ ਚੱਕਦੇ ਹੋ ਜ਼ੀਰੋ ਡਾਊਨ। ਅਗਰ ਫੋਨ ਦੀ ਕਾਸਟ ਹੈਗੀ ਆ $2000, ਤੁਸੀਂ ਕਹਿੰਦੇ ਜ਼ੀਰੋ ਡਾਊਨ 'ਤੇ ਚੱਕਿਆ, ਹੁਣ ਉਹ ਐਟ ਦ ਐਂਡ ਆਫ ਦ ਡੇ $2000 ਤੁਹਾਡੀ ਜੇਬ 'ਚੋਂ ਹੀ ਜਾਣਾ ਆ। ਐਂਡ ਉਹਦੇ ਲੋਕੀ ਫੀਸਾਂ ਵਗੈਰਾ ਭਰਨ ਲੱਗੇ, ਹੋਰ ਫਲਾਣੇ ਕ੍ਰੈਡਿਟ ਕਾਰਡ ਵੀ ਚੱਕਦੇ ਰਹਿੰਦੇ ਨੇ। ਐਂਡ ਉਹਦੀ ਵੀ ਜਿਹੜੀ ਸਾਰੀ ਚੀਜ਼ਾਂ ਬੇਸਿਕਲੀ ਤੁਸੀਂ ਜਿੰਨੇ ਜ਼ਿਆਦਾ ਤੁਹਾਡੇ ਕੋਲ ਚੀਜ਼ਾਂ ਹੈਗੀਆਂ ਫਲੈਕਸ ਕਰਨ ਲਈ ਇੰਟਰਨੈਟ 'ਤੇ, ਫੋਨ ਹੋ ਗਿਆ ਮਹਿੰਗਾ, ਗੱਡੀ ਹੋ ਗਈ ਮਹਿੰਗੀ, ਜੋ ਵੀ ਆ ਹੈ ਨਾ, ਸਾਰੀਆਂ ਦੀ ਆਮ ਸ਼ੋਰ ਮੋਸਟ ਆਫ ਦਾ ਲੋਕਾਂ ਦੇ ਇੱਥੇ ਈਮਸ ਚੱਲ ਰਹੀਆਂ ਹੁੰਦੀਆਂ ਅਤੇ ਉਹਨਾਂ ਜ਼ਿਆਦਾ ਤੁਸੀਂ ਡੈਬਟ ਦੇ ਵਿੱਚ ਜਾ ਰਹੇ ਹੁੰਦੇ ਹੋ। ਐਂਡ ਇਹਦੇ ਕਰਕੇ ਫ਼ਰਕ ਕੀ ਪੈਂਦਾ ਵੀ ਇੰਡੀਆ ਵਰਸਿਸ ਕੈਨੇਡਾ। ਹੁਣ ਤੁਹਾਨੂੰ ਇੰਡੀਆ ਦੇ ਵਿੱਚ ਉਹ ਸਾਰੇ ਲੋਕਾਂ ਕੋਲ ਆਈਫੋਨ ਨਹੀਂ ਹੈਗੇ, ਮਹਿੰਗੀਆਂ ਗੱਡੀਆਂ ਨਹੀਂ ਹੈਗੀਆਂ, ਮਰਸੀਡੀਜ਼ ਹੈ ਨਾ, ਮਸਟੈਂਗ ਇੱਦਾਂ ਦੀਆਂ ਨਹੀਂ ਹੈਗੀਆਂ। ਬਟ ਫ਼ਰਕ ਇਹ ਹੈਗਾ ਵੀ ਇੰਡੀਆ ਵਿੱਚ ਪੀਪਲ ਅਗਰ ਤੁਹਾਡੇ ਕੋਲ ਮਤਲਬ ਇੱਕ ਸਾਈਕਲ ਆ ਨਾ, ਯੂ ਔਨ ਦੈਟ ਸਾਈਕਲ, ਉਹਦੀਆਂ ਕੋਈ ਕਿਸ਼ਤਾਂ ਨਹੀਂ ਚੱਲ ਰਹੀਆਂ। ਬਟ ਇੱਥੇ ਲੋਕਾਂ ਦੇ ਕੋਲ ਸਾਈਕਲ ਹੋਵੇ ਜਾਂ ਸਕੂਟਰ ਜਾਂ ਗੱਡੀ, ਹਰ ਇੱਕ ਚੀਜ਼ ਦੀ ਕਿਸ਼ਤ ਚੱਲ ਰਹੀ ਆ। ਪੀਪਲ ਡੂ ਨਾਟ ਓਨ ਐਨੀਥਿੰਗ। ਫਲਾਣੇ ਬੰਦੇ ਕੋਲ ਮਹਿੰਗਾ ਫੋਨ ਆ, ਵੀ ਫਲਾਣੇ ਬੰਦੇ ਦੀ ਬੜੀ ਚੜ੍ਹਾਈ ਆ, ਵੀ ਬੜੇ ਮਹਿੰਗੇ ਕੱਪੜੇ ਪਾਉਂਦਾ, ਗੱਡੀ ਮਹਿੰਗੀ ਰੱਖੀ ਹੋਈ ਹੈ, ਕੈਨੇਡਾ 'ਚ ਬੰਦਾ ਸੈੱਟ ਆ ਪੂਰਾ, ਇਹਦੇ ਕਾਰੋਬਾਰ ਚੱਲ ਰਹੇ ਨੇ। ਇੱਦਾਂ ਦਾ ਕੁਛ ਨਹੀਂ ਹੁੰਦਾ। ਇਟਸ ਜਸਟ ਕਿ ਇੰਡੀਆ ਵਿੱਚ ਇੱਕ ਇਨਸਾਨ ਨੂੰ ਲੋਨ ਮਿਲਣਾ, ਕ੍ਰੈਡਿਟ ਮਿਲਣਾ ਬਹੁਤ ਮੁਸ਼ਕਿਲ ਆ। ਇੰਡੀਆ ਵਿੱਚ ਪੂਰੀ ਫੈਮਿਲੀ ਦਾ ਕੋਈ ਲੋਨ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਉਹਨਾਂ ਨੇ ਇੱਕ ਸਟੂਡੈਂਟ ਲੋਨ ਲੈਣਾ ਹੁੰਦਾ ਆਪਣੇ ਮੁੰਡੇ ਆਪਣੀ ਕੁੜੀ ਦੇ ਲਈ ਐਂਡ ਉੱਥੇ ਉਹੀ ਅਪਰੂਵ ਹੋਣਾ ਬੜਾ ਔਖਾ ਹੋ ਜਾਂਦਾ। ਬਟ ਇੱਥੇ ਆਈ ਥਿੰਕ ਲੋਕ ਜਿਹੜੇ 16 ਈਅਰਸ ਜਾਂ 17 ਦੇ ਹੁੰਦੇ ਉਹਨਾਂ ਨੂੰ ਵੀ ਫੋਨ ਵਗੈਰਾ ਤਾਂ ਇੱਦਾਂ ਹੀ ਮਿਲ ਜਾਂਦੇ ਬੜੇ ਆਰਾਮ ਨਾਲ ਜ਼ੀਰੋ ਡਾਊਨ 'ਤੇ। ਸੋ ਬੇਸਿਕਲੀ ਸੀਨ ਇੱਦਾਂ ਕਿ ਇੱਥੇ ਦੀ ਜਿਹੜੀ ਸਰਕਾਰ ਆ, ਜਿਹੜੀ ਇਕੋਨਮੀ ਆ, ਉਹ ਕਿਵੇਂ ਚੱਲਦੀ ਆ ਬਈ ਅਗਲੇ ਤੁਹਾਨੂੰ ਫੋਨ ਚਾਹੀਦਾ, ਤੁਹਾਨੂੰ ਗੱਡੀ ਚਾਹੀਦੀ, ਤੁਹਾਨੂੰ ਘਰ ਚਾਹੀਦਾ, ਅਗਲੇ ਹਰ ਇੱਕ ਚੀਜ਼ ਲਈ ਤੁਹਾਨੂੰ ਅਪਰੂਵ ਕਰ ਦਿੰਦੇ ਨੇ ਮੋਸਟ ਆਫ ਦਾ ਚੀਜ਼ਾਂ ਦੇ ਲਈ। ਹਾਂ ਜਾਂ ਵੀ ਕਿਸੇ ਦਾ ਇੰਟਰਸਟ ਰੇਟ ਜ਼ਿਆਦਾ ਲੱਗੂਗਾ, ਕਿਸੇ ਦਾ ਘੱਟ ਲੱਗੂਗਾ, ਕਿਸੇ ਨੂੰ ਬਹੁਤ ਵਧੀਆ ਚੀਜ਼ ਨਹੀਂ ਅਗਲੇ ਅਪਰੂਵ ਕਰੂਗੇ। ਬਟ ਬੇਸਿਕ ਜਿਹੜੀ ਇੱਥੇ ਚੀਜ਼ ਅੰਡਰਸਟੈਂਡਿੰਗ ਹੈਗੀ ਹੋਏਗੀ ਕਿ ਤੁਹਾਨੂੰ ਚੀਜ਼ਾਂ ਅਪਰੂਵ ਹੋ ਜਾਂਦੀਆਂ
ਤੁਸੀਂ ਉਹਨਾਂ ਦੀ ਕਿਸ਼ਤਾਂ ਵਾਲੇ ਸਾਈਕਲ ਦੇ ਵਿੱਚ ਫਸ ਜਾਂਦੇ ਹੋ। ਹੁਣ ਇੱਥੇ ਸਰਕਾਰ ਚਾਹੁੰਦੀ ਆ ਵੀ ਤੁਸੀਂ ਘਰੇ ਨਾ ਬੈਠੋ, ਤੁਸੀਂ ਕੰਮ 'ਤੇ ਜਾਂਦੇ ਰਹੋ, ਅਤੇ ਉਹ ਤੁਹਾਨੂੰ ਕੰਮ 'ਤੇ ਜਾਣਾ ਪੈਂਦਾ ਜਦੋਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਚੱਕ ਲਈਆਂ। ਹੁਣ ਉਹਨਾਂ ਦੀਆਂ ਕਿਸ਼ਤਾਂ ਜਾਣੀਆਂ ਹਰ ਮਹੀਨੇ, ਤੁਸੀਂ ਆਪਣੀ ਰੋਟੀ ਖਾਓ ਨਾ ਖਾਓ, ਬਟ ਤੁਹਾਨੂੰ ਕਿਸ਼ਤਾਂ ਤਾਂ ਭਰਨੀਆਂ ਪੈਣੀਆਂ, ਰਾਈਟ। ਸੋ ਤੁਹਾਨੂੰ ਕੰਮ 'ਤੇ ਜਾਣਾ ਪੈਣਾ। ਇੱਕ ਚੀਜ਼ ਸਰਕਾਰ ਦੀ ਉਹ ਪੂਰੀ ਹੋ ਗਈ ਕਿ ਬਈ ਬੰਦੇ ਘਰੇ ਨਾ ਬੈਠਣ, ਸਾਰੀ ਦੀ ਸਾਰੀ ਜਿਹੜੀ ਆਪਣੇ ਇੱਥੇ ਪਾਪੂਲੇਸ਼ਨ ਉਹ ਕੰਮ 'ਤੇ ਜਾਂਦੀ ਰਹੇ, ਕਿਉਂਕਿ ਇੱਕ ਵਰਕਿੰਗ ਕਲਾਸ ਇਕੋਨਮੀ ਹੈ ਕੈਨੇਡਾ ਦੀ। ਅਤੇ ਉਸ ਤੋਂ ਇਲਾਵਾ ਬੈਂਕ ਜਿਹੜੇ ਬੈਠੇ ਆ ਇੰਟਰਸਟ ਖਾਂਦੇ ਆ, ਕਿਉਂਕਿ ਤੁਹਾਨੂੰ ਇੰਟਰਸਟ ਪੇ ਕਰਨਾ ਪੈਂਦਾ ਹੁੰਦਾ ਹਰ ਇੱਕ ਚੀਜ਼ 'ਤੇ ਆਲਮੋਸਟ। ਤੁਹਾਡੇ ਕ੍ਰੈਡਿਟ ਕਾਰਡ ਹੋ ਗਏ ਜਾਂ ਗੱਡੀ ਹੋ ਗਈ ਤੁਸੀਂ ਲਈ ਜਾਂ ਘਰ ਲਿਆ, ਕੁਛ ਵੀ ਲਿਆ, ਇੰਟਰਸਟ ਹੁੰਦੇ। ਹਾਂ, ਫੋਨਾਂ ਦੇ ਉੱਤੇ ਇੰਟਰਸਟ ਨਹੀਂ ਹੁੰਦੇ ਜਿੱਥੇ ਤੱਕ ਮੈਨੂੰ ਪਤਾ ਵਾ, ਬਟ ਯਾ ਆਈ ਮੀਨ ਐਟ ਦ ਐਂਡ ਆਫ ਦ ਡੇ ਐਵਰੀਥਿੰਗ ਇਜ਼ ਲਾਈਕ, ਤੁਸੀਂ ਕਹਿ ਸਕਦੇ ਹੋ ਕਾਇੰਡਾ ਫਲੈਕਸ ਕਰਨ ਵਾਲੇ ਵਿੱਚ ਕੁਛ ਹੈ ਨਹੀਂ, ਕਿਉਂਕਿ ਯੂ ਡੂ ਨਾਟ ਓਨ ਦੈਟ ਥਿੰਗ ਐਕਚੁਅਲੀ। ਜਿੰਨੇ ਸਾਲ ਦੀ ਉਹਦੀ ਕਿਸ਼ਤਾਂ ਉਦੋਂ ਤੱਕ, ਸੋ ਐਨੀਬਡੀ ਕੈਨ ਗੈਟ ਦੈਟ। ਸੋ ਉਹਦੇ ਬੇਸਿਸ 'ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੈਨੇਡਾ ਸਾਡੇ ਲਈ ਵਧੀਆ ਰਹੇਗਾ ਜਾਂ ਮਾੜਾ ਰਹੇਗਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇਟਸ ਜਸਟ ਦ ਵੇ ਦਿਸ ਇਕੋਨਮੀ ਵਰਕਸ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਤੁਹਾਡੀ ਚੜ੍ਹਾਈ ਜਾਂ ਫਿਰ ਤੁਹਾਡਾ ਸਕਸੈਸ ਜਾਂ ਫਿਰ ਤੁਹਾਡੀ ਤਰੱਕੀ ਨਹੀਂ ਦਿਖਾਉਂਦੀਆਂ ਹੈਗੀਆਂ ਆ। ਅਤੇ ਮੈਂ ਬਸ ਇਹੀ ਚੀਜ਼ਾਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀ। ਮੈਨੂੰ ਲੱਗਿਆ ਕਿ ਯਾਰ ਬਹੁਤ ਸਾਰੇ ਬੰਦੇ YouTube 'ਤੇ ਵੀਡੀਓਜ਼ ਦੇਖਦੇ ਹੋਣੇ, ਉਹਨਾਂ ਨੂੰ ਲੱਗਦਾ ਹੋਣਾ ਯਾਰ ਕਿ ਆਪਾਂ ਕੈਨੇਡਾ ਜਾਵਾਂਗੇ ਵੀ ਆਪਣੇ ਨੂੰ ਵੀ ਗੱਡੀ ਮਹਿੰਗੀ ਰੱਖ ਲਾਂਗੇ, ਆਪਾਂ ਵੀ ਫੋਨ ਰੱਖ ਲਾਂਗੇ, ਬੰਦੇ ਨੂੰ ਹੋਰ ਕੀ ਚਾਹੀਦਾ। ਕਿਉਂਕਿ ਇੰਡੀਆ ਵਿੱਚ ਮਹਿੰਗੀ ਗੱਡੀ ਉਹਦੇ ਕੋਲ ਹੁੰਦੀ ਜਿਹਦੇ ਕੋਲ ਪੈਸਾ ਹੁੰਦਾ, ਬਟ ਇੱਥੇ ਇੱਦਾਂ ਨਹੀਂ। ਇੱਥੇ ਮਹਿੰਗੀ ਗੱਡੀ ਉਹਦੇ ਕੋਲ ਹੁੰਦੀ ਜਿਹੜੇ ਬੰਦੇ ਨੇ ਲੋਨ ਆਪਣੇ ਸਿਰ ਚੜ੍ਹਾ ਲਿਆ ਹੁੰਦਾ। ਜਿੰਨੀ ਮਹਿੰਗੀ ਗੱਡੀ ਆ ਉਨੀ ਜ਼ਿਆਦਾ ਤੁਸੀਂ ਡੈਪਟ ਦੇ ਵਿੱਚ ਹੋ, ਜਿੰਨੀ ਮਹਿੰਗਾ ਘਰ ਆ, ਘਰ ਦਾ ਤਾਂ ਮੈਂ ਚਲੋ ਡੈਪਟ ਨਹੀਂ ਕਹੂੰਗਾ, ਹੁੰਦਾ ਤਾਂ ਟੈਕਨੀਕਲੀ ਡੈਪਟ ਹੀ ਆ, ਬਟ ਇਹ ਬਹੁਤ ਵੱਡਾ ਮਤਲਬ ਕੰਟਰੋਵਰਸੀ ਆ ਵੀ ਲਾਇਬਿਲਿਟੀ ਆ ਜਾਂ ਐਸੈਟ ਆ ਘਰ ਲੈਣਾ। ਸੋ ਯਾ ਮੇਰਾ ਪੁਆਇੰਟ ਇਹੀ ਜਗ੍ਹਾ ਇੱਥੇ ਦੱਸਣ ਦਾ ਬਈ ਅਗਰ ਤੁਸੀਂ ਕੈਨੇਡਾ ਆਉਣ ਦਾ ਪਲਾਨ ਕਰ ਰਹੇ ਹੋ ਜਾਂ ਕਿਸੇ ਵੀ ਕੰਟਰੀ 'ਚ ਜਾਣ ਦਾ ਪਲਾਨ ਕਰ ਰਹੇ ਹੋ, ਤੁਹਾਨੂੰ ਹਮੇਸ਼ਾ ਸੋਚਣਾ ਚਾਹੀਦਾ ਕਿ ਇਹ ਜਿਹੜੀ ਸਾਰੀਆਂ ਚੀਜ਼ਾਂ ਨਾ ਜਿਹੜੀਆਂ ਤੁਹਾਨੂੰ ਬਹੁਤ ਫਲੈਸ਼ੀ ਲੱਗਦੇ ਇੰਟਰਨੈਟ 'ਤੇ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਨਫਲੂਐਂਸ ਨਾ ਕਰਨ ਬਾਹਰ ਆਉਣ ਦੇ ਲਈ, ਕਿਉਂਕਿ ਦਿਸ ਇਜ਼ ਨਾਟ ਦ ਰਾਈਟ ਵੇ ਟੂ ਪਲਾਨ। ਇਹ ਤੁਹਾਡਾ ਫਿਊਚਰ ਆ, ਤੁਹਾਡੇ ਘਰ ਦੇ ਪੈਸੇ ਆ, ਤੁਹਾਡੀ ਮਿਹਨਤ, ਤੁਹਾਡਾ ਟਾਈਮ ਆ। ਸੋ ਇਹ ਸਾਰੀ ਚੀਜ਼ਾਂ ਨੂੰ ਅਗਰ ਸਾਈਡ 'ਤੇ ਰੱਖ ਕੇ ਤੁਸੀਂ ਡਿਸੀਜਨ ਲੈਂਦੇ ਹੋ ਵੀ ਕੈਨੇਡਾ ਵਿੱਚ ਮੇਰੇ ਲਈ ਕੀ ਕੁਝ ਰੱਖਿਆ, ਫਿਰ ਤੁਸੀਂ ਜ਼ਰੂਰ ਆ ਸਕਦੇ ਹੋ। ਬਟ ਹਾਂ, ਇਹ ਸਾਰੀਆਂ ਚੀਜ਼ਾਂ ਥੋੜ੍ਹੇ ਹੋਰ ਹਿਸਾਬ ਨਾਲ ਚੱਲਦੇ, ਜਿੰਨੀਆਂ ਵਧੀਆ ਦਿਖਦੀਆਂ ਵਾ ਉਨੀਆਂ ਵਧੀਆ ਹੁੰਦੀਆਂ ਨਹੀਂ, ਕਿਉਂਕਿ ਬਿਹਾਈਂਡ ਦ ਸੀਨਸ ਐਵਰੀਬਡੀ ਇਜ਼ ਗੋਇੰਗ ਟੂ ਵਰਕ ਟੂ ਪੇ ਦਾ EMI, ਸੋ ਇਟ ਡਜ਼ਨਟ ਮੇਕ ਸੈਂਸ ਕਿ ਤੁਸੀਂ ਉਹਨਾਂ ਨੂੰ ਜੱਜ ਕਰੋ ਉਸ ਬੇਸਿਸ 'ਤੇ ਕਿ ਉਹਦੇ ਕੋਲ ਆਈਫੋਨ ਆ ਅਤੇ ਹੁਣ ਉਹ ਵੀ ਬੜੀ ਤਗੜੀ ਸਾਮੀ ਆ। ਸੋ ਯਾ ਕਰ ਦੇਣਾ ਵੀਡੀਓ ਇੱਥੇ ਐਂਡ। ਅਗਰ ਤੁਹਾਨੂੰ ਚੰਗੀ ਲੱਗੀ ਹੋਏ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜਿਵੇਂ ਤੁਹਾਡਾ ਦਿਲ ਕਰੇ, ਐਂਡ ਮਿਲਦੇ ਆ ਫਿਰ ਆਪਾਂ ਅਗਲੀ ਕਿਸੇ ਵੀਡੀਓ 'ਚ। ਐਂਡ ਤਦ ਤੱਕ ਲਈ ਚੰਗਾ।